चो भाइयों की मैं एक भैन आन के वह भी खबर ना लैन हूँ ते पले जर भी कोई नहीं मेरा अपना घर भी कोई नहीं मानुसी मैं ढेर प्यारी प्यो दी सी मैं राजकुमारी कदी सी मैं घर दी नैन चो भाइयां दी मैं एक भैन हुण ते लागे बहिंदा कोई नहीं गल भी हुण मेरी कोई सहिंदा कोई नहीं भाबियां आखण मैनू डैन चौ भाइयां दी इक मैं भैन पेके वेड़े मैं जा नहीं सकदी अपना दर्द मैं हुण सुना नहीं सकदी इंज दा लगा मेथे घर बैन चौं भाइयां दी इको ही मैं भैन। अस्सलाम वालेकुम, आ गया तुहाडा यार मलिक। दोस्तों की हाल है तुहाडा? ठीक ठाक हो? अल्लाह तुहानू तुहाडे बच्चियां नू तुहाडे वड्डियां नू सेहत तंदुरुस्ती देवे जी। ते अज मैं लैके आया जी बोली दा बच्चा है, तुहानू स्क्रीन ते चलदा फिरदा नज़र आ रहा। ते इहदी 2 महीने उम्र है जी। ते जिहड़े वीर नू दोस्त नू शौक होवे ते ओह जनाब साडे कोलों मंगा सकदा। कारगो की सहूलत जी है जी वो पूरे पाकिस्तान मौजूद है जी। जिथे मेरा वीर मेरा दोस्त मेरा बजुर्ग मेरा भाई कहेगा उत्थे असी जनाब इनू पहुँचा देवांगे। तो ये जनाब बहुत प्यारी ब्रीड है जी, पिंक रंग का यदा नक् है तो यदा सिर तुसी देख सकते हो, कन्न भी देख सकते हो। 2 महीने का हाले बच्चा जी, मजीद इन्हें हाले होर कद कढ़ना इंशाल्लाह। तो फारसी टीके जिहड़े जनाब वो लगे ने, पेट की डिवर्मिंग हुई है, जिहड़े पेट च कीड़े होंदे ने जी उन्हां वास्ते जिहड़ी दवाई है वह दित्ती जांदी है जी। तो तुहानू किसी किस्म की कोई टेंशन नहीं है, ये असी करवा के प्रॉपर अपने फार्म ते फिर असी देने आ, ताकि दोस्तां दे जिहड़े ने वह शौक जिहड़े ने वह सही चलन। ठीक है ना जी। तो ये जनाब 2 महीने का बुली का बच्चा है, बहुत प्यारी ब्रीड है जी, तुसी चेक कर सकते हो। तो जिहड़े वीर नू दोस्त नू शिकार का शौक होवे तो उहदे वास्ते भी ये जनाब इन्हां नू पाल सकते हैं। ठीक है ना जी। तो काफ़ी दोस्त मैनू कहिंदे सन कि मलिक साहब जदों छोटा कोई बच्चा आवे तो वह दसना जरूर। तो ए जनाब 2 महीने का बच्चा आ गया, प्योर चिट्टा जी, तो बहुत प्यारा है। इन्हें तुसी चलते फिरदे नू नज़र आ रहा तुहानू स्क्रीन पर, तो तुसी जनाब उहनू देख सकते हो। ठीक है ना जी। तो दोस्तों मेरे चैनल में लाइक शेयर कर दिया करो, सबसक्राइब कर दिया करो, घंटी का एक बटन होंदा जी उन्हें तुसी दबाना होंदा ताकि मेरी हर आने वाली वीडियो जिहड़ियां ने वो तुहाडे तक दोस्तों तक पहुँच जाण। तो मैं काफ़ी सारिया अपने यूट्यूब चैनल है जी मेरा, मैं उहदे ते वीडियो लाइया ने, तो मलिक हंटर के नाम से मलिक शिकारी। ठीक है ना जी, मलिक हंटर के नाम से मेरा यूट्यूब ते चैनल है जी, मैं उत्थे काफ़ी सारिया वीडियो जिहड़ियां ने वो लाइया ने। ठीक है ना जी। तुहानू किसी किस्म का कोई मसला तुसी पुछना होवे, कोई सवाल पुछना होवे, तुसी जनाब परिंदे दे बारे पुछना होवे, कोई जानवर दे बारे पुछना होवे, तो मैं काफ़ी सारिया वीडियो जिहड़ियां ने इस मौजू ते लाइया ने कि तुसी जो भी मसला पुछना होवे तो वीरे मैनू फोन तुसी कर सकते हो, व्हाट्सएप ते राबता कर सकते हो, ताकि मैं हर आने वाली जिहड़ी जनाब वीडियो जिहड़ी तुसी लाइक शेयर करोगे तुहानू तुहाडे तक उहदा मैसेज आ जाया करेगा। ठीक है ना जी। तो तुसी जो भी पुछना होवे मैनू फोन ते भी पुछ सकते हो, मैनू व्हाट्सएप ते भी मेरे नाल राबता कर सकते हो। व्हाट्सएप नंबर भी मैं जनाब नू लिखा दिंदा, इत्थे जाके तुसी मेरे नाल राबता कर सकते हो। तो दोस्त मैनू प्यार बहुत करते हैं जी, अल्लाह ताला तुहानू सेहत तंदुरुस्ती देवे। ये सारी जिन्ना भी सवाब है ना ये यूट्यूब नू जांदा जी, यूट्यूब दा अल्लाह भला करे जिन्होंने इन्नी इन्नी दूर साढ़े तलक जिहड़े ने वो गंढे ने जनाब, इन्नी इन्नी दूर दोस्त बैठे ने, तो अल्लाह ताला उन्हां दोस्तों नू भी सेहत तंदुरुस्ती देवे जिहड़े समुद्रों पार गए ने, इन्नी इन्नी दूर गए ने जाके उत्थे मेरी वीडियो पसंद करते हैं और जनाब वो लाइक करते हैं मैनू।
ਅਤੇ ਜਨਾਬ ਤੁਹਾਡੀ ਮਿਹਰਬਾਨੀ, ਅੱਲਾ ਮੀਆਂ ਤੁਹਾਨੂੰ ਤੁਹਾਡੇ ਬੱਚਿਆਂ ਨੂੰ ਸਿਹਤ ਤੰਦਰੁਸਤੀ ਦੇਵੇ, ਤੁਹਾਡੇ ਰਿਜ਼ਕ 'ਚ ਬਰਕਤ ਪਾਵੇ ਜਨਾਬ। ਜਿੱਥੇ ਜਿੱਥੇ ਮੇਰੇ ਦੋਸਤ ਵੀਰ ਬੈਠੇ ਨੇ, ਅੱਲਾ ਤਾਲਾ ਉਹਨਾਂ ਦੇ ਬੱਚੇ ਮਹਿਫੂਜ਼ ਰੱਖੇ, ਉਹਨਾਂ ਨੂੰ ਮਹਿਫੂਜ਼ ਰੱਖੇ, ਖੈਰ ਨਾਲ ਆਪਣੇ ਤੁਸੀਂ ਘਰ ਆਓ। ਅਤੇ ਬਹੁਤ ਮੈਨੂੰ ਇੱਜ਼ਤ ਦਿੰਦੇ ਨੇ ਜੀ, ਕਾਫੀ ਜਦੋਂ ਦੋਸਤ ਮੈਨੂੰ ਫੋਨ ਕਰਦੇ ਨੇ ਅਤੇ ਬੜਾ ਮੇਰਾ ਇਤਰਾਮ ਕਰਦੇ ਨੇ। ਅੱਲਾ ਤਾਲਾ ਤੁਹਾਨੂੰ ਸਿਹਤ ਤੰਦਰੁਸਤੀ ਦੇਵੇ। ਤੁਸੀਂ ਆਪ ਅੱਛੇ ਹੋ, ਮੈਂ ਨਹੀਂ ਅੱਛਾ ਜੀ, ਤੁਸੀਂ ਆਪ ਅੱਛੇ ਹੋ ਅਤੇ ਤੁਹਾਨੂੰ ਅਗਲਾ ਵੀ ਅੱਛਾ ਲੱਗਦਾ, ਠੀਕ ਹੈ ਨਾ ਜੀ। ਅਤੇ ਤੁਹਾਨੂੰ ਅੱਲਾ ਦੀ ਮਖਲੂਕ ਪਿਆਰੀ ਲੱਗਦੀ ਹੈ। ਅਤੇ ਇਸ ਲਈ ਭਾਈ ਜਾਨ, ਤੁਸੀਂ ਆਪ ਬਹੁਤ ਹੀ ਅੱਛੇ ਹੋ ਅਤੇ ਬਹੁਤ ਗ੍ਰੇਟ ਬੰਦੇ ਹੋ ਜੀ। ਅਤੇ ਇਸ ਲਈ ਤੁਸੀਂ ਮੈਨੂੰ ਅਕਸਰ ਕਹਿੰਦੇ ਹੁੰਦੇ ਹੋ ਕਿ ਮਲਿਕ ਸਾਹਿਬ ਤੁਹਾਡੀ ਆਵਾਜ਼ ਬੜੀ ਪਿਆਰੀ ਹੈ, ਤੁਸੀਂ ਆਪ ਬੜੇ ਪਿਆਰੇ ਹੋ, ਗੱਲਾਂ ਤੁਹਾਡੀਆਂ ਬੜੀਆਂ ਅੱਛੀਆਂ ਨੇ। ਅਤੇ ਜਨਾਬ ਤੁਹਾਡੀਆਂ ਵੀ ਅੱਛੀਆਂ ਨੇ, ਤੁਹਾਨੂੰ ਵੀ ਲੋਕ ਪਿਆਰ ਕਰਦੇ ਨੇ, ਠੀਕ ਹੈ ਨਾ ਜੀ। ਤੁਹਾਡੇ ਇਰਦ ਗਿਰਦ ਜਿੰਨੇ ਰਿਸ਼ਤੇਦਾਰ ਨੇ, ਜਿੰਨੇ ਭੈਣ ਭਰਾ ਨੇ, ਜਿੰਨੇ ਦੋਸਤ ਸੁਣਨ ਵਾਲੇ ਨੇ, ਬਹਿਣ ਵਾਲੇ ਨੇ, ਉੱਠਣ ਵਾਲੇ ਨੇ, ਤੁਹਾਡੀ ਗੁਫ਼ਤਗੂ ਤੋਂ ਉਹ ਜਨਾਬ ਉਹ ਫਾਇਦਾ ਚੁੱਕਦੇ ਨੇ ਔਰ ਤੁਹਾਨੂੰ ਪਿਆਰ ਕਰਦੇ ਨੇ। ਅਤੇ ਜ਼ਰੂਰੀ ਨਹੀਂ ਹੁੰਦਾ ਕਿ ਦੋਸਤੋ ਕੋਈ ਤਾਰੀਫ ਕਰੇ ਅਤੇ ਫਿਰ ਹੀ ਉਹ ਤੁਹਾਨੂੰ, ਵੈਸੇ ਵੀ ਲੋਕ ਪਿਆਰ ਕਰਦੇ ਨੇ, ਠੀਕ ਹੈ ਨਾ ਜੀ। ਅਤੇ ਇਸ ਲਈ ਤੁਸੀਂ ਅੱਲਾ ਦੀ ਮਖਲੂਕ ਹੋ ਔਰ ਅੱਲਾ ਦੇ ਨਾਲ ਤੁਹਾਨੂੰ ਬਹੁਤ ਲਗਾਓ ਹੈ। ਅਤੇ ਇਸ ਲਈ ਜਿਹੜਾ ਜਨਾਬ ਉਹ ਤੁਹਾਨੂੰ ਸਾਰੇ ਦੋਸਤ ਜਿਹੜਾ ਨੇ ਉਹ ਪਿਆਰ ਕਰਦੇ ਨੇ, ਅਤੇ ਤੁਹਾਡੀ ਮਿਹਰਬਾਨੀ, ਤੁਸੀਂ ਮੈਨੂੰ ਵੀ ਪਿਆਰ ਕਰਦੇ ਹੋ। ਅਤੇ ਇਹ ਸਭ ਜੀ ਸਵਾਬ ਜਿੰਨਾ ਵੀ ਹੈ ਯੂਟਿਊਬ ਨੂੰ ਜਾਂਦਾ ਜੀ, ਯੂਟਿਊਬ ਦਾ ਅੱਲਾ ਭਲਾ ਕਰੇ। ਅਸੀਂ ਇੰਨੀ ਇੰਨੀ ਦੂਰ ਬੈਠੇ ਹਾਂ, ਠੀਕ ਹੈ ਨਾ ਦੋਸਤ, ਇੰਨੀ ਇੰਨੀ ਦੂਰ ਬੈਠੇ ਨੇ ਅਤੇ ਉਹਨਾਂ ਨੇ ਜਨਾਬ ਇੱਕ ਦੂਜੇ ਦੇ ਨਾਲ ਤਲਕ ਜਿਹੜਾ ਸਾਡਾ ਬਣਾ ਦਿੱਤਾ ਜੀ, ਇਹ ਉਹਨਾਂ ਦੀ ਮਿਹਰਬਾਨੀ ਹੈ। ਅਤੇ ਦੋਸਤੋ ਮੇਰਾ ਵਟਸਐਪ ਨੰਬਰ ਜਿਹੜਾ ਨੋਟ ਕਰ ਲਓ, 03 4 8 5 8 2 7 3, ਇਹ ਮੇਰਾ ਵਟਸਐਪ ਨੰਬਰ ਹੈ ਜੀ। ਇਹਦੇ 'ਤੇ ਦੋਸਤ ਮੇਰੇ ਨਾਲ ਰਾਬਤਾ ਕਰ ਸਕਦੇ ਨੇ ਜੀ। ਕੋਈ ਚੀਜ਼ ਤੁਹਾਨੂੰ ਚਾਹੀਦੀ ਹੋਵੇ, ਮੈਂ ਸ਼ਿਕਾਰ ਦੇ ਮੁਤਲਕ ਮੇਰਾ ਕਾਫੀ ਵੀਡੀਓ ਮੈਂ ਲਾਈਆਂ ਨੇ, ਕਾਫੀ ਚੀਜ਼ਾਂ ਸਾਡੇ ਕੋਲ ਹੁੰਦੀਆਂ ਨੇ ਜੀ, ਜਿਨ੍ਹਾਂ ਦੇ ਵਿੱਚ ਜਨਾਬ ਤਿੱਤਰ ਵੀ ਹੁੰਦੇ ਨੇ, ਮੋਰ ਵੀ ਹੁੰਦੇ ਨੇ, ਚਕੋਰ ਵੀ ਹੁੰਦੇ ਨੇ, ਠੀਕ ਹੈ ਨਾ ਜੀ, ਅਤੇ ਪੁਆਇੰਟਰ ਕੁੱਤੇ ਵੀ ਹੁੰਦੇ ਨੇ, ਲੈਬਰਾ ਵੀ ਹੁੰਦੇ ਨੇ, ਬੂਲੀ ਵੀ ਹੁੰਦੇ ਨੇ, ਗੁਲਟੇਰ ਵੀ ਹੁੰਦੇ ਨੇ, ਅਤੇ ਜਨਾਬ ਇਹਦੇ 'ਚ ਲੈਬਰਾ ਵੀ ਹੁੰਦੇ ਨੇ, ਇਹਦੇ 'ਚ ਇੰਗਲਿਸ਼ ਪੁਆਇੰਟਰ, ਜਰਮਨ ਪੁਆਇੰਟਰ ਵੀ ਹੁੰਦੇ ਨੇ, ਅਤੇ ਜਰਮਨ ਸ਼ਫਟ ਵੀ ਹੁੰਦੇ ਨੇ। ਅਤੇ ਸਾਡੇ ਕੋਲ ਕਾਫੀ ਮਾਸ਼ਾਅੱਲਾ ਚੀਜ਼ਾਂ ਨੇ ਜੀ, ਜਿਹੜੀਆਂ ਅਸੀਂ ਜਨਾਬ ਆਪਣੇ ਫਾਰਮ 'ਤੇ ਰੱਖੀਆਂ ਹੋਈਆਂ ਨੇ। ਤੁਹਾਨੂੰ ਕਿਸੇ ਕਿਸਮ ਦੀ ਕੋਈ ਚੀਜ਼ ਚਾਹੀਦੀ ਹੋਵੇ, ਤੁਸੀਂ ਜਨਾਬ ਮੈਨੂੰ ਦੱਸ ਸਕਦੇ ਹੋ ਔਰ ਜਨਾਬ ਅਸੀਂ ਅੱਲਾ ਦੇ ਫਜ਼ਲ ਨਾਲ ਅਤੇ ਪਹੁੰਚਾ ਦਿੰਦੇ ਹਾਂ ਜੀ। ਕਾਰਗੋ ਦੀ ਸਹੂਲਤ ਸਾਡੇ ਕੋਲ ਮੌਜੂਦ ਹੈ ਜੀ, ਅਤੇ ਉਹ ਜਿਹੜੇ ਕਾਫੀ ਮੈਨੂੰ ਦੋਸਤਾਂ ਦੇ ਮੈਸੇਜ ਫੋਨ ਵੀ ਆਉਂਦੇ ਨੇ ਕਿ ਮਲਿਕ ਸਾਹਿਬ ਅਸੀਂ ਫਲਾਣੀ ਜਗ੍ਹਾ ਫਲਾਣੇ ਬੰਦੇ ਨੂੰ ਪੈਸੇ ਦਿੱਤੇ ਨੇ, ਉਹਨੇ ਜਨਾਬ ਨਾ ਚੀਜ਼ ਭੇਜੀ ਹੈ ਅਤੇ ਨਾ ਸਾਨੂੰ ਪੈਸੇ ਵਾਪਸ ਕੀਤੇ ਨੇ, ਅਤੇ ਅੱਗੋਂ ਸਾਡਾ ਫੋਨ ਵੀ ਜਿਹੜਾ ਉਹ ਬੰਦ ਕਰ ਦਿੰਦਾ। ਅਤੇ ਦੇਖੋ ਦੋਸਤੋ, ਮੈਂ ਤੁਹਾਡੀ ਮਿਹਨਤ ਕਰਨਾ ਵਾਂ, ਹਰ ਵੀਡੀਓ 'ਚ ਮਿਹਨਤ ਕਰਨਾ ਵਾਂ ਕਿ ਤੁਸੀਂ ਦੋਸਤੋ ਉਹਨਾਂ ਦੇ ਸ਼ੌਕ ਪੂਰੇ ਕਰਾਇਆ ਕਰੋ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਸ਼ੌਕ ਹੁੰਦਾ, ਬੜੀ ਮਿਹਨਤ ਨਾਲ ਵਿਚਾਰੇ ਪੈਸੇ ਕਮਾਉਂਦੇ ਨੇ। ਤੁਹਾਡੀ ਮਿਹਰਬਾਨੀ ਹੈ ਜੀ, ਮੇਰਾ ਜ਼ੋਰ ਕੋਈ ਨਹੀਂ ਹੈ ਅਤੇ ਮੇਰੇ ਹੱਥ ਜੁੜੇ ਨੇ। ਅਤੇ ਜਨਾਬ ਮੈਂ ਤੁਹਾਨੂੰ ਰਿਕੁਐਸਟ ਹੀ ਕਰ ਸਕਦਾ ਕਿ ਤੁਸੀਂ ਜਨਾਬ ਉਹਨਾਂ ਦੇ ਪੈਸੇ ਜਿਹੜੇ ਨੇ ਵਾਪਸ ਕਰਿਆ ਕਰੋ ਔਰ ਉਹਨਾਂ ਨੂੰ ਟਾਈਮ ਨਾਲ ਮੇਰਾ ਵੀਰ ਚੀਜ਼ ਦਿਆ ਕਰੋ। ਔਰ ਇਹ ਵੀ ਦੋਸਤ ਕਹਿੰਦੇ ਨੇ ਜੀ, ਵਹਾਂਦੇ ਕੁਛ ਨੇ ਅਤੇ ਦਿੰਦੇ ਕੁਛ ਨੇ, ਸੋਹਣੇ ਇੰਜ ਨਾ ਕਰਿਆ ਕਰੋ। ਤੁਹਾਨੂੰ ਮੈਂ ਅੱਗੇ ਵੀ ਕਿਹਾ ਵੇ ਕਿ ਪਰਵਰਦਗਾਰ ਦੇ ਦਿੱਤੇ ਹੀ ਪੂਰੀ ਪੈਣੀ ਹੈ ਜੀ, ਬੰਦਾ ਕੋਈ ਨਹੀਂ ਜੀ ਹੈਗਾ ਜਿਹੜਾ ਤੁਹਾਨੂੰ ਇੱਕ ਮਿੰਟ ਦੀ ਰੋਟੀ ਕੋਈ ਨਹੀਂ ਖਵਾ ਸਕਦਾ, ਠੀਕ ਹੈ ਨਾ। ਇਹ ਪਰਵਰਦਗਾਰ ਦੀ ਹਿੰਮਤ ਹੈ, ਜਿਹੜਾ ਟਨਾਂ ਦੇ ਟਨ ਆਟਾ ਜਿਹੜੇ ਨੇ ਸਾਨੂੰ ਦੇਈ ਜਾ ਰਿਹਾ, ਟਨਾਂ ਦੇ ਟਨ ਸਾਨੂੰ ਫਲ ਖਵਾਈ ਜਾ ਰਿਹਾ, ਟਨਾਂ ਦੇ ਟਨ ਜਨਾਬ ਉਹ ਸਾਨੂੰ ਪਾਣੀ ਪਿਆਈ ਜਾ ਰਿਹਾ, ਗੋਸ਼ਤ ਦੇਈ ਜਾ ਰਿਹਾ, ਰਿਜ਼ਕ ਦੇਈ ਜਾ ਰਿਹਾ, ਠੀਕ ਹੈ ਨਾ। ਅਤੇ ਤੁਸੀਂ ਇੰਜ ਨਾ ਕਰਿਆ ਕਰੋ। ਦੋਸਤੋ ਮੈਨੂੰ ਵੀ ਦੁਆਵਾਂ ਯਾਦ ਰੱਖਣਾ, ਮੈਂ ਵੀ ਤੁਹਾਡੇ ਲਈ ਦੁਆਵਾਂ ਕਰਨਾ। ਬਹੁਤ ਸ਼ੁਕਰੀਆ। ਅਸਲਾਮ ਅਲੈਕੁਮ।